पंजाब वासियां नू, देश वासियां नू, मेरे वल्लों, श्रोमणी अकाली दल वल्लों, भैन मायावती वल्लों, मेरी विजय दानव जी वल्लों, वाल्मीकि समाज वल्लों, सारे वल्लों जय भीम जय भारत। हाँ जी सर, जो किसानी अंदोलन चल रहा सर 10 महीने तो सरकार मोदी अपने अड़ियल बने हैं तो कोई भी उन्होंने मंगा पूरी नहीं होने दे रही अभी तक। अगे थोड़े पता कि त्यौहार आ रहे, दिवाली आ रहे, दशहरा आ रहा, अपने किसान सर इतने मोर्चे से बैठे हैं। बिल्कुल तुहाडा सवाल बहुत अच्छा हैगा कि इस सरकार की नाकाबलीयत हैगी है कि जिहड़ा इस चीज़ का समस्या का हल नहीं कढ पाए। साडा देश का प्रधानमंत्री अज देखो 8-9 महीने हो गए, साल के लगभग होने वाला हो गया, किसान उत्थे धरना लगा के बैठे हुए हैं। देखो एड्डा वड्डा कि मुद्दा आ गया कि जिहड़ा देश के प्रधानमंत्री को समस्या का हल नहीं हुंदा। लेकिन असी एक चीज़ कहना चाहते हैं कि जे साडी श्रोमणी अकाली दल की सरकार हुंदी, भैन मायावती हुंदी साडे नाल, ते अज ये दिन नहीं देखना पैंदा। लेकिन फिर भी असी एक चीज़ कहने कि जदों तक इन्हां दी समस्या का कोई हल नहीं होएगा, असी परमात्मा कसम खा के कहने हैं, मैं अपने वालों अपनी पार्टी वालों असी कोई दिन त्यौहार नहीं मनावांगे जब तक इस समस्या का हल नहीं होएगा। दशहरा आवे, दिवाली आवे, साडे घर च कोई खुशी नहीं मनाई जाएगी जब तक साडे भरा इत्थे आणगे। और असी ये पूरी कोशिश दे विच हैगे हैं कि इस दिवाली दशहरा साडे किसान भरा इत्थे आ के अपने घरां दे विच मनाउण। सर पिछले दिन देखे पा के सर किसानां दे उपर लाठीचार्ज बहुत ज़्यादा होया, सर बहुत ज़्यादा किसान जख्मी भी हुए आ। बहुत नजायज़ करती है सरकार ये चीज़ नूं तां भी जिहड़े अंदोलन करदे आ, जिहड़े अगे वधना चाहुंदे आ, जिहड़े अपने हक मंगदे आ, और आपां देखदे आ शुरू तों जिन्हां ने हक मंगे हैगे आ इदां ही लाठीचार्ज होया सरकार वल्लों। अपने देश नूं भी आजाद होण नूं तां ही इन्ना टाइम लग गया सीगा कि उस टाइम भी यही समस्या आईयां सीगियां। लेकिन सरकार इस तरह की आपां नूं चाहीदी है कि जिहड़े अपने नाल खड़े और समस्या का ये चीज़ों का हल किया जाए। सर एक महंगाई का मुद्दा बहुत चल रहा वा, जिदा डीजल पेट्रोल लैके बहुत सारे धरने प्रोटेस्ट किए गए हैं और घर वरतन वाली चीज़ा भी बहुत ज़्यादा महंगा हो जा रही वा, तो कितना कि जी सेंटर सरकार कोऑपरेट घराने सारा कुछ सौंपन जा रही है। बिल्कुल तुहाडी गल ठीक है कि महंगाई तो ऐटोमैटिकली होनी है कि जो इन्हों का अपना पेट नहीं भरता, उपर मोदी साहब बैठे है तो इन्हों सरकार सेंटर सरकार बैठी है, सारी पेमेंट तो सारे एडे एडे जिहड़े सोने के निकलते खजाने निकलते है तो वह सारा पैसा खजाना तो बाहर ही चला जाता वा इन्हें अपने अकाउंट। देखो साढ़े देश के पैसे के नाल बाहर कंट्रियां वाले अमीर हो जाते दिन पे दिन, तो इन्हों का अपना कुछ पेट भरन तो नहीं आता। कि इंसान को चाहिए सानू तो कुछ समझ नहीं आती इस चीज़ के बारे कि इन्होंने कितने लैके जाना, ना यदा कोई अगे ना पिछे कला कला है वा। तो ये चीज़ा करके ना जब तक अपनी सरकार देश वाल नहीं ध्यान देगी ना, हजे असी ना बाहरली कंट्रिया बारे अपने इंडिया के लोग की कहने हैं कि भाई उत्थे दी कंट्री दी मिसाल देने, उत्थे बहुत अच्छा सिस्टम, उत्थे बहुत अच्छा। असी कहने कोई तो बंदा बाहरली कंट्री छोड़ो, अपने इंडिया च कोई ना कोई तो इदा का कहने वाला बने कि भाई साढ़े इंडिया च आ सिस्टम बने हैगा। अज तक कोई बंदे दे विचों मूँह चो गल ही नहीं सुनी हैगी, ये सरकार की नाकामली है। ये उत्थे प्रधानमंत्री जगह तक अच्छा बंदा बैठा हो, लीडर बैठा हो कि जिहड़ा पूरे अपने देश में सही सिस्टम ना चलावे, तां ही महंगाई का समस्या का हल हो पाएगा। सर बहुजन समाज पार्टी सर अकाली दल सवे बादल सर सरकार बना जा रही पंजाब च, सर तुसीं लोकां दे दिल जित पाओगे? सर सर ये तो जितते हुए है, 200% जित गए हुए है। बहुजन समाज पार्टी भैन मायावती होगी, प्रकाश सिंह बादल जी हो गए, प्रकाश सिंह दे बादल जी दे तो मोदी पैरी हाथ ला के लीडरी करनी सीख्या वा, वो पैरी हाथ लगाए इतों तक अज जो पहुँचे हैगा वा। तो अज जे अपने सुखीर बादल जी है, दिन रात सवेरे निकल जाते शाम आया करते, रातों भी धरने लगे पिछे सरकार ना होने के बावजूद भी उन्होंने रातों धरने लगा के जिहड़े दिन केस दर्ज न्यायिक किए थे पार्टी ने कांग्रेस सरकार वालों होए थे सारे परचे उन्होंने रद्द कराए है। सर अजकल सर एक मुद्दा पड़ गया, देखो बीजेपी और कांग्रेस सर आपस में दोनों बहुत ज़्यादा भिड़ती पी है, परसों भी घंटा घर प्रदर्शन हो रहे, बीजेपी ला लो कांग्रेस ला लो आपस में दोनों भिड़ी है जी। ये तो देखो एक दूजे को नीचा दिखाने वास्ते कर दियां है पार्टियां, तो लोगों मूर्ख बनाने के लगिया हुई वा। इन्हों एंड आके सारे याद आता, मैं पहला भी शायद एक दो बारी गल्लां कहियां वा भी जदों एंड ते 2-4 महीने रह जाते हैं तो सारे ही लीडर उठ जाते हैं, पहले तक सारे सुते रहते कोई दिक्कत नहीं। अज तुसी कोई भी रोड मैनू पकड़ के दिखा दो, राहों रोड पकड़ लो, अपना फिरोजपुर रोड पकड़ लो, हुण इत्थे जे किसी लीडर की डैथ हो जाती, परिवार चो कोई डैथ हो जाती तो उन्होंने दुख आता वा। तो जिहड़ा मैं तुहानू पिछे जे भी गल होई सीगी बस्ती चौंक दे कोल एड्डा वड्डा खड्डा सीगा, बाइक समेत ही बंदा उहदे विच चला गया सीगा, कि किसी नूं दिखदा नहीं हैगा उह किस चीज़ दे इलैक्शन इह लड़दे आ। MLA अपने 2-4 बंदिआं नूं ड्यूटी लगावे,
ਕੌਂਸਲਰ ਵੀ ਇਹ ਚੀਜ਼ ਦੇਖ ਸਕਦਾ ਵਾ ਕਿ ਉਹ ਪਰਿਵਾਰ ਦੇ ਉੱਪਰ ਕੀ ਹਾਲ ਹੋਇਆ ਹੋਏਗਾ। ਆਪਣੇ ਘਰ ਇਹਨਾਂ ਦੇ ਥੋੜ੍ਹਾ ਦੁੱਖ ਬਣ ਜਾਵੇ ਅਤੇ ਬਹੁਤ ਵੱਡਾ ਇਸ਼ੂ ਬਣਾ ਕੇ ਬਹਿ ਜਾਂਦੇ ਆ। ਇਹ ਚੀਜ਼ਾਂ ਬਹੁਤ ਮਤਲਬ ਜਿੰਨੀ ਦੇ ਸਰਕਾਰ ਧਿਆਨ ਅੱਜ ਫਿਰੋਜ਼ਪੁਰ ਰੋਡ 'ਤੇ ਤੁਸੀਂ ਚਲੇ ਜਾਓ ਨਾ, ਇੰਨੇ ਇੰਨੇ ਖੱਡੇ ਬਣੇ ਹੋਏ ਨਾ ਕਿ ਉਹ ਫਲਾਈਓਵਰ ਬਣਾਉਣ ਦੀ ਜ਼ਰੂਰਤ ਸੀ ਕਿ ਅੱਜ ਉਹ ਐਡਾ ਵੱਡਾ ਅਜੇ, ਜਦਕਿ ਨਾ ਉਹ ਟਾਈਮ ਨਿਕਲ ਜਾ ਸਕਦਾ ਸੀਗਾ। ਔਰ ਆਹ ਜਿਹੜੇ ਫਲਾਈਓਵਰ ਬਣਾਏ ਆ, ਬਸਤੀ ਵਾਲਾ ਬਣਾਇਆ ਵਾ, ਸ਼ਿਵਪੁਰੀ ਵਾਲਾ ਬਣਾਇਆ ਵਾ, ਦੂਜੇ ਬਣਾਏ ਆ, ਇਹ ਮਿੱਟੀ ਪਾ ਕੇ ਇਹਨਾਂ ਹੁਣ ਵੀ ਬਣਾਉਣ ਲੱਗੇ ਆ, ਅੱਗੇ ਟਿੱਬਾ ਰੋਡ ਵੀ ਬਣਾਉਣ ਲੱਗੇ, ਉਹਦਾ ਕੀ ਫਾਇਦਾ ਹੈਗਾ ਵਾ। ਫਲਾਈਓਵਰ ਇੱਦਾਂ ਦਾ ਬਣਨਾ ਚਾਹੀਦਾ ਪਿੱਲਰਾਂ ਵਾਲਾ ਬਣੇ, ਨੀਚੋਂ ਸਪੇਸ ਦੇਵੇ। ਹੁਣ ਇਹ ਬਣਾ ਲਿਆ ਇਹਨਾਂ ਨੇ ਬਸਤੀ ਵਾਲਾ, ਹਜੇ ਪਹਿਲਾਂ ਇੰਨਾ ਟ੍ਰੈਫਿਕ ਨਹੀਂ ਸੀ, ਟ੍ਰੈਫਿਕ ਨੂੰ ਆਪਾਂ ਖਤਮ ਕਰਨ ਵਾਸਤੇ ਫਲਾਈਓਵਰ ਬਣਾਏ ਜਾਂਦੇ ਨਾ, ਇਹ ਤਾਂ ਹੋਰ ਜ਼ਿਆਦਾ ਟ੍ਰੈਫਿਕ ਹੋ ਗਿਆ। ਰਾਤ ਦੇ 11-11 ਬਾਰਾਂ ਬਾਰਾਂ ਵੱਜ ਜਾਂਦੇ ਆ, ਪੁਲਿਸ ਉੱਥੇ ਕੋਈ ਹੁੰਦੀ ਨਹੀਂ ਹੈਗੀ, ਅਤੇ ਪੁਲਿਸ ਤੋਂ ਬਗੈਰ ਹੀ ਉੱਥੇ ਕੋਈ ਮਾਸਕ ਲਗਾ ਕੇ ਘੁੰਮ ਰਿਹਾ, ਕੋਈ ਨਹੀਂ ਘੁੰਮ ਰਿਹਾ, ਦਿਨੇ ਪੁਲਿਸ ਬੈਠੀ ਹੈ, ਮਾਸਕ ਨਹੀਂ ਲੱਗੇ ਚਲਾਨ ਕੱਟ ਦਿਓ ਜੀ, ਰਾਤ ਨੂੰ ਤਾਂ ਕੋਈ ਦੇਖਣ ਵਾਲਾ ਕੋਈ ਨਹੀਂ ਉੱਥੇ ਹੈਗਾ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ ਵੀ ਭਾਈ ਜਿਹੜੇ ਵੀ ਫਲਾਈਓਵਰ ਸ਼ਹਿਰ ਦੇ ਵਿੱਚ ਬਣਦੇ ਆ, ਉਹ ਪਿੱਲਰ ਵਾਲੇ ਹੀ ਬਣਨੇ ਚਾਹੀਦੇ ਆ ਕਿ ਜਿਨ੍ਹਾਂ ਦੇ ਦੂਸਰੇ ਪਾਸੋਂ ਵੀ ਕੱਟ ਜਾ ਸਕੇ, ਕੋਈ ਪੈਦਲ ਲੋਕ ਅਪ ਡਾਊਨ ਕਰ ਸਕਣ, ਕੁਛ ਕਰ ਸਕਣੇ, ਇੱਦਾਂ ਦੇ ਫਲਾਈਓਵਰ ਨਾ ਬਣਾਏ ਜਾਣ। ਜਿਹੜਾ ਹੁਣ ਵੀ ਬਣਾਉਣ ਲੱਗੇ ਨਾ ਟਿੱਬਾ ਰੋਡ ਦਾ, ਮੈਂ ਤਾਂ ਕਹਿੰਦਾ ਉਹਨੂੰ ਜਿੱਥੇ ਹੈਗਾ ਉੱਥੇ ਰੋਕ ਦਿੱਤਾ ਜਾਵੇ। ਔਰ ਇਹਦੇ ਵਿੱਚ ਆਪਣੇ ਫਲਾਈਓਵਰ ਜਦੋਂ ਉਦੋਂ ਬਣਦੇ ਆ ਕਿ ਜਿੰਨੀ ਦੇਰ ਉਹਦਾ ਐਕਸੀਡੈਂਟ ਨਾ ਹੋ ਜਾਵੇ, ਕੋਈ ਗੱਡੀ ਨਾ ਗਿਰ ਜਾਵੇ। ਹੁਣ ਤੁਸੀਂ ਇਹ ਦੇਖੋ ਚਾਂਦ ਸਿਨਮੇ ਕੋਲ ਬਣਨਾ ਵਾ, ਇੱਥੇ ਰੋਕਿਆ ਹੋਇਆ ਉਹਨਾਂ ਨੇ, ਉਹ ਦੇਖਦੇ ਪਏ ਵੀ ਬਿਲਕੁਲ ਡੈੱਡ ਹੋ ਜਾਂਦਾ ਵਾ। ਬਾਹਰ ਕੰਟਰੀਆਂ ਵਿੱਚ ਕੀ ਹੁੰਦਾ ਵਾ ਕਿ ਜਦੋਂ ਉੱਥੇ ਬਿਲਡਿੰਗ ਬਣਦੀ ਹੈ, ਉਹਦਾ ਤੋੜਨ ਦਾ ਪਹਿਲਾਂ ਡਿਸੀਜਨ ਲਿਆ ਜਾਂਦਾ ਵਾ। ਇੱਥੇ ਬਿਲਡਿੰਗ ਤਾਂ ਕੋਈ ਅੰਤ ਹੀ ਕੋਈ ਨਹੀਂ ਹੈਗਾ, ਇੱਥੇ ਜਿੰਨੇ ਤਾਂ ਬੰਦੇ ਮਰਦੇ ਨਹੀਂ, ਗੱਡੀ ਵਿੱਚ ਤੁਰਦੇ ਨਹੀਂ। ਆ ਟਿੱਬਾ ਰੋਡ ਪੁੱਲ ਦੇ ਕੋਲ ਜਾ ਕੇ ਮੇਰੇ ਨਾਲ ਦੇਖੇ ਜਾ ਕੇ, ਉਹਦੀ ਸਲੈਬ ਇੱਕ ਪੂਰੀ ਘੱਟੋ ਘੱਟ 10 ਫੁੱਟ ਦੀ ਇੱਦਾਂ ਹੋਈ ਹੋਈ ਆ। ਇੰਨਾ ਬੁਰਾ ਹਾਲ ਹੈ ਨਾ ਆਪਣੇ ਦੇਸ਼ ਦਾ ਕਿ 5-7 ਬੰਦੇ ਮਰ ਨਾ ਜਾਣ, ਉਨੀ ਦੇ ਸਰਕਾਰ ਗੌਰ ਹੀ ਨਹੀਂ ਕਰਦੀ ਹੈਗੀ ਵੀ ਇਹ ਤਾਂ ਸਿਸਟਮ ਹੋਣਾ ਚਾਹੀਦਾ, ਕੋਈ ਨਾ ਕੋਈ ਕੰਪਿਊਟਰਾਈਜ਼ ਸਿਸਟਮ ਬਣੇ ਵੀ ਆਹ ਫਲਾਈਓਵਰ ਬਣਿਆ ਵਾ, ਇਹਦੀ ਆਹ ਡੇਟ ਹੈ, 50 ਸਾਲ ਹੈ, 60 ਸਾਲ ਹੈ, 100 ਸਾਲ ਹੈ, ਉਸ ਤੋਂ ਬਾਅਦ ਉਹਨੂੰ ਤੋੜ ਕੇ ਦੁਬਾਰਾ ਬਣਾਇਆ ਜਾਵੇ, ਚਾਹੇ ਉਹਦਾ ਕੋਈ ਚੱਲ ਰਿਹਾ, ਟਾਈਮ ਨਿਕਲ ਰਿਹਾ, ਨਹੀਂ ਨਿਕਲ ਰਿਹਾ। ਸਰ ਅੱਜ ਕੱਲ੍ਹ ਸਰ ਹੁਣ ਆਮ ਆਦਮੀ ਪਾਰਟੀ ਉੱਠੀ ਹੈ ਸਰ, ਪੰਜਾਬ ਦੇ ਵਿੱਚ ਦਾਅਵੇ ਬਹੁਤ ਵੱਡੇ ਵੱਡੇ ਕਰਦੇ ਪਈ ਆ ਆਮ ਆਦਮੀ ਪਾਰਟੀ, ਝਾੜੂ ਵਾਲੀ ਪਾਰਟੀ ਸਰ, ਉਹ ਕਹਿ ਰਹੇ ਦਿੱਲੀ 'ਚ ਵਿਕਾਸ ਬਹੁਤ ਜ਼ਿਆਦਾ ਕੀਤਾ ਸਰ। ਅਸੀਂ ਬਹੁਤ ਵਿਕਾਸ ਉਹਨੇ ਕੀਤਾ ਵਾ ਦਿੱਲੀ ਵਿੱਚ, ਲੋਕਾਂ ਨੂੰ ਕਹਿ ਰਹੇ ਸੀਗੇ ਪਾਣੀ ਫ੍ਰੀ ਹੋਏਗਾ, ਬਿਲਕੁਲ ਉਹਨਾਂ ਨੇ ਪਾਣੀ ਫ੍ਰੀ ਕੀਤਾ। ਅੱਜ ਤੁਸੀਂ ਕੋਈ ਵੀ ਰੋਡ ਦੇਖੋ, ਸੜਕਾਂ ਦੇ ਉੱਪਰ ਇੰਨਾ ਪਾਣੀ ਹੈ ਨਾ, ਲੋਕ ਪਾਣੀ ਵਿੱਚ ਡੁੱਬੇ ਜਾ ਰਹੇ, ਚਾਹੇ ਲੋਕ ਨਹਾ ਲੈਣ ਪਾਣੀ ਵਿੱਚ, ਚਾਹੇ ਉਸੇ ਗੰਦੇ ਪਾਣੀ ਨੂੰ ਪੀ ਲੈਣ, ਚਾਹੇ ਡੁੱਬ ਕੇ ਮਰ ਜਾਣ, ਮਤਲਬ ਆਹੀ ਵਿਕਾਸ ਹੋਇਆ ਵਾ। ਤੁਸੀਂ ਦੇਖੋ ਤਾਂ ਪਾਣੀ ਆਉਂਦਾ ਨਾ, ਅੱਜ ਸਵੇਰ ਦੀ ਮੈਂ ਖਬਰਾਂ ਦੇਖਦਾ ਪਿਆ ਸੀਗਾ, ਦਿੱਲੀ ਦੇ ਵਿੱਚ ਇੰਨਾ ਬੁਰਾ ਹਾਲ ਹੈ ਨਾ, ਹਜੇ ਤਾਂ ਪਾਣੀ ਵਿੱਚ ਲੋਕ ਡੁੱਬ ਕੇ ਮਰਦੇ ਪਏ ਆ। ਜੇ ਉਹਨੇ ਕੱਲ੍ਹ ਨੂੰ ਕਿਤੇ ਲਾਈਟ ਫ੍ਰੀ ਕਰਤੀ, ਹੋਰ ਨਾ ਬੰਦੇ ਕਰੰਟ ਵਾਲੀ ਭੈਣ ਮਰ ਜਾਣ ਕਿਤੇ। ਇੱਦਾਂ ਦੀ ਸਰਕਾਰ ਝਾੜੂ ਵਾਲੇ, ਜਿਹਦਾ ਨਾਮ ਹੀ ਝਾੜੂ ਆ, ਉਹ ਤਾਂ ਝਾੜੂ ਝੂੜੂ ਦੇ ਕੰਮ ਹੀ ਆਉਂਦੇ। ਸਰਕਾਰਾਂ ਕਾਹਦੇ ਵਾਸਤੇ ਬਣੇ, ਨਾ ਇਹਨਾਂ ਨੇ ਰੱਖ ਲਿਆ ਝਾੜੂ ਵਾਲੀ ਸਰਕਾਰ ਹੋ ਗਈ, ਇਹਨਾਂ ਨੂੰ ਤਾਂ ਕਿਤੇ ਪਾਸੇ ਕਰਮਚਾਰੀ ਲੱਗ ਜਾਣ, ਸਫਾਈ ਕਰਮਚਾਰੀ ਦੀ ਡਿਊਟੀਆਂ ਲੱਗਣੀਆਂ ਚਾਹੀਦੀਆਂ ਇਹਨਾਂ ਦੀਆਂ ਤਾਂ। ਇੱਦਾਂ ਦੀ ਸਰਕਾਰ ਕੁਛ ਨਹੀਂ ਕਰ ਸਕਦੀ ਸਰ, ਵਾਅਦੇ ਕਰਦੇ ਵੀ ਇਹਨਾਂ ਦੇ ਗਰੰਟੀ ਕਾਰਡ ਦੇ ਰਹੀ ਆਮ ਆਦਮੀ ਪਾਰਟੀ, ਕਾਹਦੇ ਵਾਅਦੇ? ਵਾਅਦੇ ਤਾਂ ਹੋਰ ਵੀ ਸਰਕਾਰਾਂ ਬੜੀਆਂ ਕਰ ਚੁੱਕੀਆਂ ਵਾ। ਵਾਅਦੇ ਇਹ ਕੀ ਸੀਗਾ, ਇੱਕ ਲਾਈਨਮੈਨ ਸੀਗਾ ਕੇਜਰੀਵਾਲ, ਇਹ ਖੰਭੇ 'ਤੇ ਚੜ੍ਹ ਕੇ ਉੱਥੇ ਠੀਕ ਕਰਿਆ ਕਰਦਾ ਸੀ, ਲਾਈਟ ਦਾ ਵਗੈਰਾ ਕਰਦਾ ਸੀਗਾ, ਅਤੇ ਅੱਜ ਇਹ ਬਣ ਗਿਆ ਜੀ ਸੀਐਮ ਬਣ ਕੇ ਚਲਾ ਗਿਆ। ਇਹਨੂੰ ਕੋਈ ਜਾਣਕਾਰੀ ਹੈ ਨਹੀਂ, ਉੱਥੋਂ ਤੱਕ ਇਹਦੀ ਸੋਚ ਨਹੀਂ ਜਾ ਪਾਏਗੀ ਕਿ ਦਿੱਲੀ ਦਾ ਵਿੱਚ ਸੀਐਮ ਬਣ ਕੇ ਬੈਠਾ। ਦਿੱਲੀ ਬਹੁਤ ਵੱਡੀ ਹੈ ਅਤੇ ਇਹ ਤਾਂ ਪੰਜਾਬ ਦੇ ਵਿੱਚ ਸਾਡੇ ਆਉਣ ਦੀ ਕੋਸ਼ਿਸ਼ ਕਰਦਾ, ਇਹ ਸਾਡੇ ਸੁਖਬੀਰ ਬਾਦਲ ਜੀ ਨੇ ਨਾ ਇੱਧਰ ਆਉਣ ਨਹੀਂ ਦੇਣਾ ਇਹਨੂੰ, ਇਹ ਕਿਤੇ ਭੁਲੇਖੇ 'ਚ ਰਹੇ ਇਹ। ਸਰ 2022 ਦੇ ਇਲੈਕਸ਼ਨ ਆ ਰਹੇ ਸਰ, ਲਾਸਟ ਵੀ ਸਰ ਕਿਸਾਨਾਂ ਦੇ ਹੱਕ ਨੂੰ ਲੈ ਕੇ ਸਰ ਕੀ ਕਹੋਗੇ ਤੁਸੀਂ? ਸਰ ਮੈਂ ਤਾਂ ਦੇਖੋ ਇਹੀ ਬੇਨਤੀ ਵੀ ਕਰ ਸਕਦਾ ਮੋਦੀ ਸਾਹਿਬ ਨੂੰ, ਅਤੇ ਜਿੱਦਾਂ ਮਰਜ਼ੀ ਗੱਲ ਕਰੀਏ ਆਪਾਂ, ਇਹਦਾ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਨਹੀਂ ਤਾਂ ਅਗਰ ਪੰਜਾਬ ਸਾਰਾ ਆ ਗਿਆ ਨਾ ਦਿੱਲੀ ਵੱਲ ਨੂੰ, ਕੂਚ ਕਰ ਗਿਆ, ਸੜਕਾਂ 'ਤੇ ਉੱਤਰ ਗਏ ਲੋਕ, ਹੋ ਗਏ ਨਾ ਬਾਗੀ, ਅਤੇ ਲੱਭਣਾ ਕੁਛ ਨਹੀਂ ਹੈਗਾ ਦਿੱਲੀ ਦਾ। ਅਸੀਂ ਤਾਂ ਅੱਜ ਪਿਆਰ ਨਾਲ ਸਾਡੇ ਪੰਜਾਬ ਦੇ ਲੋਕ ਔਰ ਸਾਰੇ ਅਸੀਂ ਪੰਜਾਬੀ ਕਹਿੰਦੇ ਵੀ ਚਲੋ, ਜੋ ਪੰਜਾਬ ਦੀ ਇੱਕ ਖਾਸੀਅਤ ਹੈ ਕਿ ਜਿਹੜਾ ਕੰਮ ਪਿਆਰ ਨਾਲ ਹੋ ਜਾਵੇ, ਝਗੜਾ ਨਹੀਂ ਅੱਛਾ ਲੱਗਦਾ ਹੈਗਾ। ਲੇਕਿਨ ਹੁਣ ਤਾਂ ਸੀਮਾ ਜਿਹੜੀ ਪਾਰ ਹੋ ਗਈ, ਸਿਰ ਤੋਂ ਪਾਣੀ ਲੰਘਦਾ ਨਜ਼ਰ ਆ ਰਿਹਾ। ਅਗਰ ਇਹ ਮਹੀਨੇ 15 ਦਿਨ 'ਚ ਸਮੱਸਿਆ ਦਾ ਹੱਲ ਨਾ ਹੋਇਆ, ਅਤੇ ਪੰਜਾਬ ਦੇ ਲੋਕ ਜਦੋਂ ਸਾਰਾ ਤੁਰ ਪਿਆ ਨਾ ਪੰਜਾਬ, ਅਤੇ ਉਹ ਬਹੁਤ ਬੁਰਾ ਹਾਲ ਹੋਏਗਾ ਦਿੱਲੀ ਦਾ। ਇਹ ਸਰਕਾਰ ਨੂੰ ਅਸੀਂ ਅੱਜ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮੈਂ ਇਹ ਕਹਾਂਗਾ ਵੱਧ ਤੋਂ ਵੱਧ ਮੇਰਾ ਮੈਸੇਜ ਅੱਗੇ ਤੱਕ ਪਹੁੰਚਾਇਆ ਜਾਵੇ, ਅਤੇ ਵਟਸਐਪ ਦੇ ਦੁਆਰਾ, ਫੇਸਬੁੱਕ ਦੇ ਦੁਆਰਾ, ਕਿ ਮੋਦੀ ਸਰਕਾਰ ਸੈਂਟਰ ਸਰਕਾਰ ਤੱਕ ਪਹੁੰਚੇ ਮੈਸੇਜ ਮੇਰਾ, ਕਿ ਇਸ ਤਰੀਕੇ ਦੇ ਵਿੱਚ ਕਿ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਸਰ ਮੈਂ ਲਾਸਟ 'ਤੇ ਹੱਥ ਜੋੜ ਕੇ, ਅਗਰ ਮੈਂ ਕਿਸੇ ਨੂੰ ਉੱਚਾ ਨੀਵਾਂ ਬੋਲ ਗਿਆ ਹੋਵਾਂ, ਗਲਤ ਬੋਲ ਗਿਆ ਹੋਵਾਂ, ਛੋਟਾ ਭਰਾ ਸਮਝ ਕੇ, ਬੱਚਾ ਸਮਝ ਕੇ ਮਾਫ਼ ਕਰ ਦਿਆ ਜੇ, ਲੇਕਿਨ ਮੋਦੀ ਸਰਕਾਰ ਨੂੰ ਫਿਰ ਮੈਂ ਕਹਿੰਦਾ ਮੇਰਾ ਮੈਸੇਜ ਪਹੁੰਚਾਇਆ ਜਾਵੇ ਕਿ ਦਿਵਾਲੀ ਦੁਸਹਿਰਾ ਕਿਸਾਨ ਮੇਰੇ ਵੀਰ ਇੱਥੇ ਆ ਕੇ ਮਨਾਉਣ। ਜੈ ਹਿੰਦ, ਜੈ ਭਾਰਤ।